ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਅੱਜ ਚੱਲੇ ਹਾਂ ਅਸੀਂ ਸ਼ੋਪਿੰਗ ਤੇ। ਹਣਾ ਸਰ ਦੱਸ ਨਾ ਕਰੀ ਸ਼ੋਪਿੰਗ ਆ ਜੀ। ਅੱਜ ਫਤਿਹ ਦਾ ਆਪਾਂ ਕਰਨਾ ਆ ਫੰਕਸ਼ਨ ਤੇ ਉਹਦੇ ਨਾਨਕੇ ਨਾਲ ਕੱਪੜੇ। ਹਾਂ ਉਹਦੇ ਨਾਨਕਿਆਂ ਨੂੰ ਜਿੱਦਾਂ ਸਾਰਿਆਂ ਨੂੰ ਕੱਪੜੇ ਦੇਣੇ ਆ ਤੇ ਉਹ ਕੱਪੜੇ ਜਿਹੜੇ ਆ ਮੰਮੀ ਉਹਨਾਂ ਨੇ ਲੈਣੇ ਆ ਤੇ ਮੈਨੂੰ ਤੇ ਸਹਿਜ ਨੂੰ ਵੀ ਮੰਮੀ ਉਹਨਾਂ ਨੇ ਬੁਲਾਇਆ ਸੀ ਤੇ ਜਾ ਕੇ ਉਹਨਾਂ ਨੂੰ ਮਿਲਦੇ ਆ। ਤੁਸੀਂ ਕੁਛ ਕਹਿਣਾ ਚਾਹੋਗੇ? ਜਾ ਕੇ ਵਿਖਾਉਂਦੇ ਹਾਂ ਤੁਹਾਨੂੰ ਕੱਪੜੇ ਕਿਹੜੇ ਕਿਹੜੇ ਸਿਲੈਕਟ ਕਰਦੇ ਆ ਸ਼ੌਪ ਤੇ ਜਾ ਕੇ ਦੇਣੇ ਆ ਤੇ ਜਾ ਕੇ ਤੁਹਾਨੂੰ ਫਤਿਹ ਵੀ ਦਿਖਾਉਂਦੇ ਹਾਂ। ਹਾਂ ਫਤਿਹ ਵੀ ਆਇਆ ਹੁਣ ਉਹਨੂੰ ਵੀ ਮਿਲਦੇ ਆ ਜਾ ਕੇ ਤੇ ਜਾਣਦੇ ਆ ਬਸ 12:30 ਹੋ ਗਏ ਆ 1 ਵਜੇ ਤੱਕ ਪਹੁੰਚਣਾ। ਹਾਂ ਥੋੜਾ ਟਾਈਮ ਤੱਕ ਅਸੀਂ ਪਹੁੰਚਣਾ ਆ ਤੇ ਮਿਲਦੇ ਆ ਤੁਹਾਨੂੰ ਜਾ ਕੇ। ਫੁੱਫੜ ਜੀ ਫਤਿਹ। ਓਏ ਲੋ ਜੀ ਮੰਮੀ ਹੁਣਾਂ ਤੋਂ ਆ ਗਏ ਆ। ਇਦਾਂ ਮੰਮੀ ਕਰ ਲਏ ਸੂਟ ਪਸੰਦ? ਅੱਛਾ ਵਾਲੇ ਕੀਤੇ ਆ। ਹਾਂ ਸੋਹਣੇ ਆ। ਸੋਹਣੇ ਆ ਨਾ ਸੋਹਣੇ ਆ। ਹੋਰ ਭਾਬੀ ਨੂੰ ਆ ਗਏ ਪਸੰਦ? ਠੀਕ ਆ ਸਾਰੇ ਜਾਣੇ ਆਯੋ ਤੇ ਸੋਹਣੇ ਸੋਹਣੇ ਸੂਟ ਲੈ ਕੇ ਜਾਯੋ। ਕਾਟਨ ਦੇ ਸੋਹਣੇ ਕੱਪੜੇ ਪੈ ਜਾਣੇ। ਤੁਸੀਂ ਮੂੰਹ ਕਿੱਧਰ ਚੁੱਕਿਆ? ਓਏ ਮੇਰਾ ਟਿੱਡੂ ਫਤਿਹ। ਓਏ ਇਹ ਕਿੰਨਾ ਚੁੱਪ ਆ, ਕਿੰਨਾ ਖੁਸ਼ ਹੋਣ ਡਿਆ ਨਾ ਟਿੱਡੀ। ਉਹ ਮੇਰੀ ਟਿੱਡੀ, ਉਹ ਟਿੱਡੀ ਖੁਸ਼ ਹੁੰਦੀ ਸੀ। ਫਤਿਹ ਫਤਿਹ ਦੇ ਫੰਕਸ਼ਨ ਦੀ ਤਿਆਰੀ ਹੋਣ ਡੀ ਆ। ਹੈ ਫਤਿਹ ਹੈ ਕਿੱਦਾਂ ਫਿਰ ਸ਼ੋਪਿੰਗ? ਵਧੀਆ ਹੋਣ ਡੀ, ਮੰਮੀ ਹੋਣਾਂ ਨੇ ਬਹੁਤ ਵੇਟ ਕਰਨੀ ਪਈ, ਬੜੀ ਵੇਟ ਹੈ ਨਾ, ਬੜੀ ਟ੍ਰੈਫਿਕ ਰਾਹ ਚ ਤੰਗ ਪਏ 12 ਵਜੇ ਦੇ ਪਿੱਛੇ ਵਿਚਾਰੇ। ਚਲੋ ਕੋਈ ਨਹੀਂ, ਨਾਈਸ ਆ ਵੀ ਕਲਰ ਸੋਹਣਾ ਨਾ, ਨਾਲ ਨਾਲ ਕਦੀ ਵੀ ਜਾਣਾ ਵੀ ਕਿਤੇ ਕਿਤੇ ਵਾਸਤੇ ਆ। ਇਹਦਾ ਕੀ ਪ੍ਰਾਈਸ ਆ? ਇਹਦਾ ਵੀ ਕਰ ਦੋ ਕੀ ਰੇਟ ਆ ਭੈਣਾ, ਸੁਣੀ ਕੜੀ ਪੂਰੀ ਸੁਣੀ। ਹਾਂਜੀ ਕਰ ਦੋ, ਇਹ ਵੀ ਸੋਹਣਾ ਆ। ਹਾਂ ਇਹਨਾਂ ਦੋਵਾਂ ਜਿਹੜਾ ਮਰਜ਼ੀ ਲੈ ਲੈਣ। ਅੱਧ ਪੱਟਾ ਦੇ ਕੱਦੂ। ਓਏ ਕੱਦੂ ਇਹਦੇ ਆ ਕੇ ਹੋਇਆ ਰੈਡ ਰੈਡ ਜੀਵ ਕੱਟ ਦੇ ਕਰਦਾ ਅੱਜ ਕੱਦੂ ਜਿਹੜੇ ਵਾਲੇ। ਓਏ ਟਿੱਡੀ, ਮੇਰੀ ਟਿੱਡੀ ਕੀ ਕਰਦੀ ਸੀ? ਓਏ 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 ਨੀਨੀ ਆਈ ਸੀ ਮੇਰੇ ਪੁੱਤ ਨੂੰ, ਕਿੱਡਾ ਸੋਹਣਾ ਮੂੰਹ ਬਣਾਇਆ ਕਿਊਟੀ ਮੇਰਾ ਕਿਊਟੀ ਬਾਈ। ਕੀ ਗੱਲ ਸੀ ਮੇਰੇ ਪੁੱਤ ਨੂੰ? ਹੋ ਗਏ ਸਾਰੇ ਸੂਟ? ਹਾਂ ਹੋ ਗਿਆ, ਤੇ ਅਜੇ ਕੁਛ ਕਰਨ ਡਏ ਆ, ਕਰਦੇ ਆ। ਅੱਛਾ ਫੋਕਸ ਕਰਕੇ ਮਾਰੀ ਨਹੀਂ, ਸੂਟ ਸਾਰੇ ਬਹੁਤ ਸੋਹਣੇ ਆ। ਨਾਲੇ ਇੱਥੋਂ ਕੱਪੜਾ ਲੈ ਕੇ ਜਾਂਦੇ ਰਹੇ ਪਹਿਲਾਂ ਵੀ। ਕੋਈ ਗੱਲ ਨੀ, ਇਹਨਾਂ ਕੰਮਾਂ ਦੇ ਮਹਾਰਾਜ ਕਰਾਵੇ ਜੇਬਾਂ ਢਿੱਲੀਆਂ।
ਸੂਟ ਸਾਰੇ ਬਹੁਤ ਸੋਹਣੇ ਆ ਮੈਨੂੰ ਤਾਂ ਸੱਚੀ ਬੜੇ ਸੋਹਣੇ ਲੱਗੇ ਆ ਨਹੀਂ ਵਧੀਆ ਸਾਰੇ ਕਲਰ ਸਾਰੇ ਸੋਹਣੇ ਆ ਕਲਰ ਵੀ ਸੋਹਣੇ ਆ ਕੱਪੜਾ ਵੀ ਸੋਹਣਾ ਆ ਸਾਰੇ ਵਧੀਆ ਆ ਤੇ ਹੋਰ ਫਿਰ ਮੰਮੀ ਜੀ ਵਧੀਆ ਵਧੀਆ ਠੀਕ ਆ ਚਲੋ ਜੀ ਸ਼ਾਪਿੰਗ ਹੋ ਗਈ ਆ ਸਾਡੀ ਸਾਰੀ ਤੇ ਹੁਣ ਬਸ ਆਪਾਂ ਜਾਣਾ ਆ ਘਰੇ ਫਿਰ ਘਰੇ ਜਾ ਕੇ ਤੁਹਾਨੂੰ ਸਾਰਿਆਂ ਨੂੰ ਮਿਲਦੇ ਆ ਫਿਰ ਨਾਲ ਤੁਹਾਨੂੰ ਸਾਰਿਆਂ ਦੇ ਸੂਟ ਵੀ ਦਿਖਾਵਾਂਗੇ बहुत सोहनी कलेक्शन आ कादियां बब्बी दी हट्टी हाँ जी पते पै गया हड्डा काला रोन लग पे गया बेचारा तो चुप किया चलो जी हम पते रोन लग पे सारे तुम ब्लॉगा च आप दसी जावे जिदा जिदा तैयारियां हुई जाए चलो जी फिर मिलते हैं चलो मिलते हैं जी जाके पेट पूजा दे भुख लग गई टिड्डा किदा सुता लो जी हुण खाइए यम्मी यम्मी खा के फिर मिलिए खा के ते आ गए अहीं गर्मी ना बुरा हाल बन गए दिहाड़े मम्मी भी जा रहे अगे अगे मम्मी यार तुहाडा बैग पक्का ही है ना वीडियो बनाने लगे अंडे जान लगे मम्मी का पक्का बैग है एडी दूरों बैग लिया हाँ। ते लो जी बड़े टाइम बाद लै पी मैं कादियां आई ब्याह तो पहला कितने आए ही उस तो बाद हूँ आई मैं ये है मार्केट की हो गया माती मारी बेचारे की लो जी मम्मी ने आवला लिया एक लो जी हाडी होगी शॉपिंग डन ते ए होना या जब सारा कुछ हो गया मैं साथ के चल गया ना घर चलो जी अहीं खा पी लिया शॉपिंग कर ली सूट ले ले गर्मी च मत भी बज गई है ना मम्मी फतेह हाडा जी बहुत तंग होया फतेह बेचारा सारा दिन अज गर्मी च थक ही गया मैं कहा जी पता मैनू मेरे को रहन दो घरे सही ही सगो गर्मी च चलो कोई नहीं हुण ते हो गया साडा सारा काम हुण अहीं चले आ घरे फिर घरे जाके तुहानू बाकी दा दसांगे आपां की करना आ सूट साट दिखावे जो लैके गए हैं बहुत मजा आया अज अं सारे कट्ठे शॉपिंग की थी। जी आ गए घरे ते फतेह ने जो बैड ते पाया ते फतेह इन्ना खुश चा ही चढ़ गया भी मैं घर आ गया मेरे पुत ने सुखमन बुआ बंद कर दे सहज भाजी वाला मेरे काके नु चा ही चढ़ गया नी घर आ गया जी मेरा लड्डू नी कि चा ही चढ़ गए।